सो हेलो एवरीबॉडी, वेलकम टू द व्लॉग। तो अब सा न्यू व्लॉग स्टार्ट हो चुका है। तो अज आप चले हाँ मर्सिडीज़ के शोरूम, तुहानू आप सोहनी सोहनी गड्डिया दिखाऊंगे। तो मर्सिडीज़ के शोरूम साड़ी फेवरेट गड्डी भी हैगी आ, जो कि काफ़ी जाने की फेवरेट है, जो कि है जी वैगन। तो अज आप चले हाँ मर्सिडीज़ के शोरूम, तो गड्डिया विखाने तुहानू सोहनी सोहनी। तो चलते हैं फिर, लैट्स गो, तुहानू मिलते हैं, तो गड्डिया दिखाने तो प्राइस भी दस दे। Let's go. गाइज़ आप सारे गड्डिया देखने तो बाद डिसाइड कर लिए कि गड्डी लैनी है। तो तुम गैस करो कि मैं दिखा लगा इन 3, 2, 1 यह गड्डी लौंगे आप फाइनल कर ली हुई है। बस हम 2 दिन तक चाके लै जानी इतों, तो फिर आप मारा गेड़ी आ। हाँ जी, गड्डी चेक करो कि सोहनी है। सो हैलो गाइस, हम पै गई शाम, तो आप बना लगे अज मलाई कोफ्ते। तो तुम वो भी रेसिपी दिखाने, तो स्टैप बाय स्टैप तुम दसा। जो तुम घर बनाना तो ये वीडियो देख के बना सकते हो, प्रॉपर स्टैप दसागे। ठीक है जी, तो हजार देखो इतने तक काम आ चुका है, इदा के पेड़े बनाने तुम। तो आडियो तो बाद आ मिक्सचर बनाने स्टैप आओगे, ठीक है। उस तो बाद इतों ही कंटिन्यू हो जाएगा। ओके चल, गाइस तो बाद आ जाऊगा कॉर्न स्टार्च 1 चम्मच, है ना, नहीं 2 चम्मच, 2 चम्मच आ जाऊगा कॉर्न स्टार्च, बस फिर मिक्स कर देंगे। सो गाइस मिक्सचर बना तो बाद ये लड्डू बनाने हैं, पेड़े जे बना देने निके निके जे। तो साइज का एस्टीमेट ला लो, मेरे हाथ के हिसाब से मेरा हाथ है वा 6 फुट का। गाइस तेल गर्म होने तो बाद आप इनू कॉर्नस्टार विच मिक्स कर देना, हाँ कोट करके, तो फिर इन पा देंगे आप तेल विच। हाँ जी, तो तेल ध्यान ना पाना, नहीं तो तुम लिख लुक नहीं पाओगे कॉलेज जाने वाले बच्चे। हाँ जी, तेल उड़ता तो नहीं है, तेल उड़ता वैस करके केयरफुल पाना आप कोफ्ता विच, जिनू तेल ना चंगी तरह नवाना वा, तो पलटियां बनानी। हाँ जी, तो गाइस आप हम ले लेनी दूजी कढ़ाई, तो ये आप पाऊंगे बे लीफ ते लौंग, वड्डी इलायची, ते आ की आ लौंग, ब्लैक पेपर, काली मिर्च। हाँ जी, बस वही है जो तुम सुनिया, तो ये सारे आप पा देने। तो बाद काजू भी पाने, हलनी हलनी,
ਤਾਂ ਦਿਖਾ ਦਾਂਗੇ ਤੁਹਾਨੂੰ ਦੁੱਧ ਹੋਵੇ ਜਦੋਂ ਪਾਏ ਟੈਨਸ਼ਨ ਲਓ ਉਤਰੀ ਜੇ ਥੋੜਾ ਡੇਂਜਰ ਵੀ ਹੋ ਸਕਦਾ ਵਾ ਗਾਈਸ ਖਤਰੋ ਖਿਡਾਰੀ ਤੁਹਾਨੂੰ ਬਣਨਾ ਪੈਣਾ ਹੁਣੇ ਮੇਰੇ ਪੈਰ ਤੇ ਪੈ ਗਿਆ ਇੰਨੀ ਜ਼ੋਰ ਦੀ ਕੋਈ ਹੋਈ ਚਲੋ ਕੋਈ ਨਹੀਂ ਪਾਊਡਰ ਪਾਉਣਾ ਬਾਅਦ ਚੋ ਤੇ ਮਿਕਸ ਕਰ ਲੈਣਾ ਇਸ ਤੋਂ ਬਾਅਦ ਆਊਗੇ ਤੁਹਾਡੇ ਟਮਾਟਰ ਜੋ ਕਿ ਇੰਡੀਆ ਦਾ ਤੁਸੀਂ ਥੋੜਾ ਔਖੇ ਟਮਾਟਰ ਦਾ ਲੇਟੈਸਟ ਮੈਂ ਦੇਖਿਆ 140 ਰੁਪਏ ਕਿਲੋ ਚੱਲ ਰਿਹਾ ਟਮਾਟਰ ਜੇ ਗਾਈਸ ਤੁਹਾਡੇ ਕੋਲ ਕੀ ਕਹਿੰਦੇ ਟਮਾਟਰ ਦਾ ਅਲਟਰਨੇਟਿਵ ਹੈਗਾ ਵਾ ਟਮੈਟੋ ਪਿਊਰੀ ਹਾਂਜੀ ਤੁਸੀਂ ਆਹ ਵੀ ਪਾ ਸਕਦੇ ਹੋ ਜੇ ਜ਼ਿਆਦਾ ਮਹਿੰਗੇ ਹੋਏ ਪਏ ਆ ਅਤੇ ਅਲਟਰਨੇਟ ਹੈਗਾ ਟਮਾਟਰ ਦਾ ਹਾਂਜੀ ਆਪਾਂ ਦੋਵੇਂ ਪਾਤੇ ਆ ਕਿਉਂਕਿ ਟੇਸਟ ਵਧੀਆ ਹੁੰਦਾ ਵਾ ਕਾਜੂ ਵੀ ਪਾ ਦਿਓ ਫਾਈਨਲੀ ਗਾਈਸ ਕਾਜੂ ਦਾ ਟਾਈਮ ਆ ਚੁੱਕਿਆ ਆ ਸਭਾ ਗਾਈਸ ਥੋੜ੍ਹਾ ਥੋੜ੍ਹਾ ਪਾਣੀ ਪਾੜਾਂਗੇ ਤਾਂ ਕਿ ਕੀ ਕਹਿੰਦੇ ਉਹਨਾਂ ਨੂੰ ਸੁੱਕਾ ਸੁੱਕਾ ਨਾ ਲੱਗੇ ਧਨੀਆ ਪਾਊਡਰ ਪਾ ਲਾਂਗੇ ਗਾਈਸ ਇਸ ਤੋਂ ਬਾਅਦ ਅਤੇ ਉਸ ਤੋਂ ਬਾਅਦ ਪਾ ਲਾਂਗੇ ਜੀਰਾ ਪਾਊਡਰ ਉਸ ਤੋਂ ਬਾਅਦ ਪਾ ਲਾਂਗੇ ਨਮਕ ਹਲਦੀ ਥੋੜ੍ਹੀ ਪਾਣੀ ਸਵਾਦ ਅਨੁਸਾਰ ਜਾਂ ਸਾਡੀ ਕਲਰ ਅਨੁਸਾਰ ਅਤੇ ਪਾ ਲਾਂਗੇ ਲਾਲ ਮਿਰਚ ਸਬਜ਼ੀ ਦੀ ਸਵਾਦ ਅਨੁਸਾਰ ਬਾਕੀ ਬਾਅਦ 'ਚ ਪਾਵਾਂਗੇ ਮਿਕਸ ਕਰਨਾ ਗਾਈਸ ਆਪਾਂ ਨੇ ਜੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਇੱਦਾਂ ਹੀ ਰੱਖ ਦੇਣਾ ਵਾ ਕੁੱਕ ਹੋਣ ਲਈ ਤਾਂ ਇਹਨੂੰ ਉੱਪਰੋਂ ਢੱਕ ਦੇਣਾ ਤਾਂ ਕਿ ਇਹਦਾ ਸਿਮਰਨ ਹੋ ਜਾਏ ਸਿਮਰ ਹੋ ਜਾਏ ਸਿਮਰ ਹੋ ਜਾਏ What is the definition of simmer? Cut. The nation wants to know. Cut gas. That's how simmer can die. Cut gas. You have to listen to that. Shut up. Cut gas to cook karna. Cut gas to cook karna. No simmer can die. Te down tak dena. Eh, boss. Eda matlab simmer ho rahi hai. Let's go. So guys, otho chaake na apan ithe rakhta va taki thandi ho jaye thodi ji. Te 2 minute chhad diyo jadon tak tuhanu lagda thanda ho jugi. ਸੋ ਗਾਈਸ ਜਦੋਂ ਥੋੜ੍ਹੀ ਜਿਹੀ ਠੰਡੀ ਹੋ ਜਾਵੇ ਥੋੜ੍ਹੀ ਜਿਹੀ ਨਹੀਂ ਮਤਲਬ ਅਸੀਂ ਅੱਧੇ ਘੰਟੇ ਬਾਅਦ ਆਏ ਹਾਂ ਪੂਰੀ ਠੰਡੀ ਸੀ ਅਸੀਂ ਸਬਜ਼ੀ ਬਾਰੇ ਹੈ ਹਾਂ ਸਬਜ਼ੀ ਬਾਰੇ ਭੁੱਲ ਗਏ ਸੀ ਆਪਾਂ ਹੁਣ ਯਾਦ ਆਇਆ ਵੀ ਬਣਾਉਣੀ ਆ ਕਿਉਂਕਿ ਅਸੀਂ ਜਿਮ ਜਾਣਾ ਇਤਵਾਰ ਹੈ ਨਾ ਅਤੇ ਤਾਂ ਕਰਕੇ ਹੁਣ ਆਪਾਂ ਹੌਲੀ ਹੌਲੀ ਕਰਕੇ ਇਹਨਾਂ ਪਾ ਦੇਣਾ ਇਹਦੇ ਵਿੱਚ ਗਾਈਸ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਇਹਦੇ ਉੱਤੇ ਲਾ ਦੇਣਾ ਵਾ ਮਿਕਸ ਹੋਣ ਨੂੰ ਪੂਰਾ ਗ੍ਰਾਇੰਡ ਕਰ ਦਾਂਗੇ ਇਹਨੂੰ ਜਿੰਨ ਤੱਕ ਅੱਗੇ ਦੀ ਚਟਨੀ ਨਾ ਬਣ ਜਾਏ ਅਤੇ ਫਿਕਰ ਉੱਡ ਦੀ ਕਰ ਲਾ ਅਤੇ ਸੋ ਗਾਈਸ ਥੋੜ੍ਹਾ ਜਿਹਾ ਤੇਲ ਲੈ ਕੇ ਆਪਾਂ ਉਹਦੇ ਉੱਪਰ ਪਾ ਦੇਣੀ ਆ ਲਾਲ ਮਿਰਚ ਅਤੇ ਬਸ ਉਹਨੂੰ ਆਪਾਂ ਤੇਲ ਨਾਲ ਮਿਕਸ ਕਰ ਦੇਣਾ ਵਾ ਅਤੇ ਉਹਦੇ ਵਿੱਚ ਆਪਾਂ ਫਿਰ ਪਾਉਂਗੇ ਆਪਣਾ ਵਾਲਾ ਮਿਕਸਚਰ ਜਿਹੜਾ ਆਪਾਂ ਹੁਣੇ ਹੁਣੇ ਤਿਆਰ ਕੀਤਾ ਆ ਗਾਈਸ ਇਸ ਤੋਂ ਬਾਅਦ ਪਊਗਾ ਸਾਡਾ ਜਿਹੜਾ ਥੋੜ੍ਹੇ ਥੋੜ੍ਹੇ ਬੱਬਲ ਆਜੂ ਉਸ ਤੋਂ ਬਾਅਦ ਆਪਾਂ ਪਾਉਂਗੇ ਧਨੀਆ ਪਾਊਡਰ 2 ਚਮਚ ਸਵਾਦ ਅਨੁਸਾਰ ਅਤੇ ਉਸ ਤੋਂ ਬਾਅਦ ਆਊਗਾ ਹਾਂ ਓਰੀਗੈਨੋ ਜੀਰਾ ਪਾਊਡਰ ਇਹ ਵੀ ਆਊਗਾ 1 ਚਮਚ ਅੱਧਾ ਚਮਚ ਕਿਉਂਕਿ ਆਪਾਂ ਪਹਿਲਾਂ ਵੀ ਪਾਇਆ ਸੀ ਹਾਂ ਸਵਾਦ ਅਨੁਸਾਰ ਨਮਕ ਇਹ ਜ਼ਿਆਦਾ ਪਾ ਦਿਓ ਕਿਉਂਕਿ ਆਪਾਂ ਪਹਿਲਾਂ ਨਹੀਂ ਪਾਇਆ ਸੀ ਪੂਰਾ 1 ਚਮਚ ਇਹ ਖਲਾਰ ਕੇ ਇਹ ਪੂਰਾ ਵੱਡਾ ਆ 2 ਚਮਚ ਇਹ ਖਲਾਰ ਕੇ ਅਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਦੇਖੋ 1 ਚਮਚ ਹੀ ਮਿਕਸ ਹੋ ਗਿਆ ਪ੍ਰੋਫੈਸ਼ਨੈਲਿਟੀ ਦੇਖ ਰਹੇ ਹੋ ਇਸ ਤੋਂ ਬਾਅਦ ਆਊਗੀ ਗਾਈਸ ਕਰੀਮ ਸਵਾਦ ਅਨੁਸਾਰ ਜਰੂਰੀ ਨਹੀਂ ਹੈ ਕਿ ਮੈਂ ਇਹ ਨਾ ਕਰਾਂ ਇਹ ਨਾ ਕਰਾਂ ਇਹ ਨਾ ਕਰਾਂ
ਗਰਮ ਮਸਾਲਾ ਇਹ ਤੋਂ ਬਾਅਦ ਆਊਗਾ ਗਾਇਸ ਗਰਮ ਮਸਾਲਾ 2 ਚਮਚ ਅੱਗੇ ਮੈਂ ਕੀ ਕਹਿੰਦਾ ਤੁਹਾਨੂੰ ਪਤਾ ਹੀ ਆ ਇਹਨੇ ਆਪਾਂ ਕਰ ਦਾਂਗੇ ਮਿਕਸ ਇਹ ਤੋਂ ਬਾਅਦ ਬਬਲ ਬਬਲ ਆਉਣ ਲੱਗ ਪੂਗੇ ਤੇ ਤੁਸੀਂ ਪਾਣਾ ਸੌਂਫ ਲਾਚੀ ਵਿਦ ਲੌਂਗ ਵੀ ਮਲਾਚੀ ਹਾਂਜੀ ਤੇ ਗਾਇਸ ਜਿਹੜਾ ਮੇਨ ਰੂਮ ਤੁਸੀਂ ਕੋਈ ਵੀ ਸਮਾਨ ਪਾਉਣ ਤੋਂ ਬਾਅਦ ਉਹਦੀ ਪ੍ਰੋਪਰ ਉਹਦੀ ਜਗ੍ਹਾ 'ਤੇ ਰੱਖਣਾ ਵਾ ਨਹੀਂ ਤਾਂ ਫਿਰ ਘਰੋਂ ਗਾਲਾਂ ਪਊਗੀਆਂ ਜੋ ਕਿ ਇਸ ਟਾਈਮ ਮੈਂ ਕੰਮ ਕਰ ਰਿਹਾ ਹਰ ਚੀਜ਼ ਵਾਪਸ ਰੱਖਣਾ ਇਹ ਵੀ ਵਾਪਸ ਰੱਖਣੀਆਂ ਮੇਨ ਚੀਜ਼ ਆ ਇੱਧਰ ਹੀ ਚੀਜ਼ਾਂ ਜ਼ਰੂਰ ਫਰਿੱਜ 'ਚ ਰੱਖਿਓ ਕਿਉਂਕਿ ਇਹ ਖਰਾਬ ਹੋ ਜਾਂਦੀਆਂ ਬਾਹਰ ਯੂ ਨੋ ਇਹ ਚੱਲ ਜਾ ਹਾਂਜੀ ਅਤੇ ਗਾਇਸ ਤੁਹਾਨੂੰ ਆਪਾਂ ਥੋੜ੍ਹੇ ਦਿਨਾਂ ਤਾਂ ਮਲਾਈ ਬਣਾਉਣੀ ਵੀ ਸਿਖਾਉਂਗੇ ਇੰਟਰਨੈਸ਼ਨਲ ਸਟੂਡੈਂਟ ਨੂੰ ਅਤੇ ਆ ਵੀ ਆਪਾਂ ਵਾਪਸ ਰੱਖ ਦਿੰਦੇ ਹਾਂ ਓਕੇ ਓਕੇ ਗਾਇਸ ਨੂੰ ਉੱਪਰ ਓਕੇ ਇੱਕ ਆ ਗਈ ਗਾਇਸ ਦੇਖੋ ਮਸਾਲੇ ਇੱਥੇ ਹਰ ਕੋਈ ਇੰਡੀਅਨ ਮਸਾਲਾ ਮਿਲ ਜੂਗਾ ਤੁਹਾਨੂੰ ਤੁਹਾਨੂੰ ਕੀ ਕਹਿੰਦੇ ਚਿੱਲੀ ਪੈਪਰ ਤੋਂ ਲੈ ਕੇ ਐਮ ਡੀ ਐਚ ਮਸਾਲੇ ਤੱਕ ਵਿਦ ਪਕੌੜੀਆਂ ਵੀ ਹਾਂਜੀ ਸੋ ਗਾਇਸ ਅਸੀਂ ਕਿਹੜੇ ਇੰਗਰੀਡੀਅੰਟ ਬਾਹਰ ਆਉਂਦਾ ਪਿਆ ਜੋ ਕਿ ਮੇਨ ਵੀ ਆ ਜਿਹਦਾ ਤੁਹਾਡਾ ਸਵਾਦ ਆਊਗਾ ਜੋ ਕਿ ਹੈ ਚੀਨੀ ਅਤੇ ਇੱਕ ਚਮਚ ਚੀਨੀ ਪਾ ਦੇਣੀ ਆ ਅੱਧਾ ਚਮਚ ਹੋਰ ਚੀਨੀ ਚੀਨੀ ਪਾ ਦੇਣੀ ਆ ਸਵਾਦ ਅਨੁਸਾਰ ਅਤੇ ਵਾਪਸ ਜ਼ਰੂਰ ਰੱਖਣੀ ਆ ਜਗ੍ਹਾ 'ਤੇ ਹਾਂਜੀ ਚਮਚ ਸਮੇਤ ਸੋ ਗਾਇਸ ਇਹਦੇ ਹੁਣ ਆਪਾਂ ਕਸਤੂਰੀ ਮੇਥੀ ਪਾ ਦਾਂਗੇ ਰਗੜ ਕੇ ਹਾਂਜੀ ਸੋ ਗਾਇਸ ਹੁਣ ਤਾਂ ਨੈਕਸਟ ਸਟੈਪ ਹੈਗਾ ਵਾ ਬਸ ਆਪਾਂ ਜਿਹੜੇ ਬਣਾਏ ਸੀ ਬੋਲਸ ਦੇ ਵਿੱਚ ਪਾ ਦੇਣੀਆਂ ਵਾ ਅਤੇ ਖਾਣ ਲਈ ਰੈਡੀ ਹੈ ਅਤੇ ਇੰਜੋਏ ਕਰਿਓ ਫਿਰ ਬਣ ਕੇ ਤੁਹਾਡੇ ਮਲਾਈ ਕੋਫਤੇ ਲੈਟਸ ਗੋ ਸੋ ਗਾਇਸ ਹੁਣ ਪੈ ਚੁੱਕੀ ਆ ਸ਼ਾਮ ਅਤੇ ਆਪਾਂ ਆਪਣੇ ਰੂਟੀਨ ਦੇ ਹਿਸਾਬ ਨਾਲ ਆ ਚੁੱਕਿਆ ਦੁਬਾਰਾ ਰੈਕ ਸੈਂਟਰ ਜਿਮ ਆਪਣਾ ਕਦੀ ਜਿਮ ਇੱਥੇ ਲੱਗਦਾ ਰੈਕ ਸੈਂਟਰ ਕਦੀ ਆਪਣਾ ਲੱਗਦਾ ਐਲ ਏ ਫਿਟਨੈਸ ਅਤੇ ਅੱਜ ਆਪਾਂ ਆ ਗਏ ਰੈਕ ਸੈਂਟਰ ਅਤੇ ਆਪਣੀ ਰੂਟੀਨ ਪੂਰਾ ਕਰਦੇ ਆਪਾਂ ਜਿਮ ਲਾਉਂਦੇ ਹਾਂ ਅਤੇ ਜਿਮ ਲਾ ਕੇ ਤੁਹਾਨੂੰ ਆ ਕੇ ਮਿਲਦੇ ਹਾਂ ਅਤੇ ਅੰਦਰ ਦਾ ਵੀ ਥੋੜ੍ਹਾ ਮੋਲ ਚੱਲ ਦਿਖਾਉਂਦੇ ਹਾਂ ਅਤੇ ਅਗਲੇ ਘੱਟ 'ਚ ਮਿਲਦੇ ਹਾਂ ਬਾਏ ਬਾਏ ਸੋ ਗਾਇਸ ਜਿਮ ਹੋ ਚੁੱਕਾ ਆਪਣਾ ਖਤਮ ਅੱਜ ਆਪਾਂ ਲਾਏ ਸੀ ਬਾਈ ਨਹੀਂ ਕੁਛ ਨਹੀਂ ਦੇਖਿਆ ਤੁਸੀਂ ਅਤੇ ਅੱਜ ਆਪਾਂ ਲਾਏ ਸੀ ਬਾਈਸੈਪਸ ਅਤੇ ਸਾਡਾ ਛੇਤੀ ਵਰਕਆਊਟ ਖਤਮ ਹੋ ਗਿਆ ਹੁਣ ਆਪਾਂ ਚੱਲੇ ਸਿੱਧਾ ਘਰ ਨੂੰ ਮਲਾਈ ਕੋਫਤਾ ਖਾਣ ਜਿਹੜਾ ਤੁਸੀਂ ਇਹ ਤੋਂ ਪਹਿਲਾਂ ਦੇਖਿਆ ਵਾ ਜੋ ਆਪਾਂ ਬਣਾ ਕੇ ਆਏ ਹਾਂ ਅਤੇ ਬਸ ਹੁਣ ਘਰ ਜਾ ਕੇ ਖਾਊਂਗੇ ਪੀਊਂਗੇ ਸੋ ਜਾਊਂਗੇ ਅਤੇ ਪੇਪਰ ਵੀ ਕੋਲ ਆ ਗਿਆ ਪੜ੍ਹਨਾ ਵੀ ਪੈਣਾ ਰਾਤੀ ਬਥੇਰੇ ਕੰਮ ਆ ਗਾਈਸ ਅਤੇ ਪਿੱਛੇ ਰੈਕ ਸੈਂਟਰ ਦੇਖ ਲਓ ਅਤੇ ਆਪਾਂ ਚੱਲੇ ਹਾਂ ਘਰ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਵਲੋਗ ਵਿੱਚ ਆਪਾਂ ਵਲੋਗ ਵੀ ਐਂਡ ਇੱਥੇ ਕਰ ਰਹੇ ਹਾਂ ਕਿਉਂਕਿ ਬਥੇਰਾ ਕੰਟੈਂਟ ਹੋ ਗਿਆ ਅੱਜ ਲਈ ਅਤੇ ਇੱਥੇ ਹੋ ਰਿਹਾ ਤੁਹਾਡਾ ਵਲੋਗ ਐਂਡ ਬਾਏ ਬਾਏ ਟੇਕ ਕੇਅਰ ਲਾਈਕ ਸਬਸਕ੍ਰਾਈਬ ਕਮੈਂਟ ਜੋ ਜੋ ਵੀ ਹੁੰਦਾ ਕਰਦੀ ਹੋ ਯਾਰ ਤੁਹਾਨੂੰ ਪਤਾ ਹੀ ਆ ਓਕੇ ਬਾਏ